ਗਗਨਦੀਪ ਸੇਖੋਂ ਅਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਐਚਆਰਟੀ ਕੋਚਿੰਗ ਸੈਂਟਰ ਵੱਲੋਂ। ਦੋਸਤੋ, ਅੱਜ ਜੋ ਇਹ ਵੀਡੀਓ ਹੈ ਇਹ ਸਾਰੇ ਉਹਨਾਂ ਦੋਸਤਾਂ ਦੇ ਲਈ ਹੈ ਜਿਨ੍ਹਾਂ ਨੇ PSSB ਕਲਰਕ ਦਾ ਪੇਪਰ ਰੀਸੈਂਟਲੀ ਦਿੱਤਾ ਹੈ ਅਤੇ ਸਾਰਿਆਂ ਦੇ ਦਿਮਾਗ ਦੇ ਵਿੱਚ ਇੱਕੋ ਹੀ ਕਨਫਿਊਜ਼ਨ ਹੈ ਕਿ ਪਤਾ ਨਹੀਂ ਰਿਜ਼ਲਟ ਕਦ ਆਵੇਗਾ, ਪਤਾ ਨਹੀਂ ਰਿਜ਼ਲਟ ਇਲੈਕਸ਼ਨਾਂ ਤੋਂ ਬਾਅਦ ਆਵੇਗਾ ਤਾਂ ਕੱਟ ਆਫ ਵੱਧ ਚਲੀ ਜਾਵੇਗੀ। ਤਾਂ ਦੋਸਤੋ, ਇਹੀ ਦੱਸਣ ਦੇ ਲਈ ਹੀ ਮੈਂ ਤੁਹਾਨੂੰ ਇਹ ਵੀਡੀਓ ਪ੍ਰੋਵਾਈਡ ਕੀਤੀ ਹੈ ਤਾਂ ਜੋ ਸਾਰਿਆਂ ਦੇ ਜੋ ਕਨਫਿਊਜ਼ਨ ਬਣੀ ਹੋਈ ਹੈ ਇਹ ਦੂਰ ਹੋ ਜਾਵੇ। ਬਟ ਇੱਕੋ ਹੀ ਚੀਜ਼ ਤੁਹਾਨੂੰ ਮੈਂ ਕਹਾਂਗਾ ਕਿ ਤੁਸੀਂ ਆਪਦੀ ਜੋ ਟਾਈਪਿੰਗ ਸਪੀਡ ਹੈ ਉਹ ਇਹਨਾਂ ਦਿਨਾਂ ਵਿੱਚ ਇਨਕਰੀਜ਼ ਕਰ ਸਕਦੇ ਹੋ। ਜਿਨ੍ਹਾਂ ਦੋਸਤਾਂ ਦੀ ਵੀ ਟਾਈਪਿੰਗ ਸਪੀਡ ਬਹੁਤ ਜ਼ਿਆਦਾ ਵਧੀਆ ਹੈ ਉਹ ਹੋਰ ਵੀ ਜ਼ਿਆਦਾ ਵਧੀਆ ਕਰ ਸਕਦੇ ਹਨ। ਤਾਂ ਦੋਸਤੋ, ਆਪਾਂ ਗੱਲ ਕਰਦੇ ਹਾਂ PSSB ਕਲਰਕ ਬਾਰੇ ਜੋ ਹਾਲ ਹੀ ਵਿੱਚ ਪੇਪਰ ਹੋਇਆ ਹੈ। ਤਾਂ ਤੁਹਾਨੂੰ ਮੈਂ ਦੱਸ ਦਵਾਂ ਕਿ ਜੋ ਪ੍ਰੀਵੀਅਸ ਈਅਰ ਦੇ ਵਿੱਚ ਐਗਜ਼ਾਮ ਹੋਇਆ ਸੀ ਉਸ ਦੇ ਵਿੱਚ ਸਾਰੇ ਕਹਿ ਰਹੇ ਸਨ ਕਿ ਜਰਨਲ ਦੀ ਕੱਟ ਆਫ ਬਹੁਤ ਜ਼ਿਆਦਾ ਗਈ ਹੈ। ਤਾਂ ਇਸ ਵਿੱਚ ਘਬਰਾਉਣ ਦੀ ਕੋਈ ਵੀ ਲੋੜ ਨਹੀਂ ਹੈ ਕਿਉਂਕਿ ਜੋ ਜਨਰਲ ਹੈ ਇਸ ਵਿੱਚ ਸਭ ਤੋਂ ਜ਼ਿਆਦਾ ਕੱਟ ਆਫ ਜਾਂਦੀ ਹੈ ਅਤੇ ਉਹ ਜੋ ਰੀਸੈਂਟਲੀ ਤੋਂ ਪਹਿਲਾਂ ਪੇਪਰ ਹੋਇਆ ਸੀ ਉਸ ਵਿੱਚ 56.75 ਗਈ ਸੀ। ਦੋਸਤੋ, ਇਹ ਕੱਟ ਆਫ ਗਈ ਸੀ ਤਾਂ ਤੁਸੀਂ ਸਾਰੇ ਇਹ ਲਗਾ ਰਹੇ ਹੋਗੇ ਕਿਉਂਕਿ ਬਹੁਤ ਸਾਰੇ ਮੇਰੇ ਵੀਰ ਜੋ YouTube ਚੈਨਲ ਦੇ ਵਿੱਚ ਦੱਸ ਰਹੇ ਹਨ ਕਿ 60 ਤੋਂ 65 ਦੇ ਵਿੱਚ ਜਨਰਲ ਦੀ ਕੱਟ ਆਫ ਜਾਵੇਗੀ ਜਾਂ ਮੀਨ 60 ਅਬਵ ਜਾਵੇਗੀ। ਤਾਂ ਤੁਹਾਨੂੰ ਮੈਂ ਇੱਕ ਗੱਲ ਦੱਸ ਦਵਾਂ, ਜਿਨ੍ਹਾਂ ਨੇ ਇਹ ਐਗਜ਼ਾਮ ਕੁਆਲੀਫਾਈ ਕਰ ਲਿਆ ਹੈ means 40% 48 ਨੰਬਰ ਲੈ ਰਹੇ ਹਨ ਤਾਂ ਉਹ ਸਾਰੇ ਹੀ ਮੇਰੇ ਵੀਰ ਮੇਰੀਆਂ ਭੈਣਾਂ ਸਾਰੇ ਪੇਪਰ ਨੂੰ ਐਲੀਜੀਬਲ ਕਰ ਚੁੱਕੇ ਹਨ, ਪੇਪਰ ਨੂੰ ਕੁਆਲੀਫਾਈ ਕਰ ਚੁੱਕੇ ਹਨ। ਤਾਂ ਦੋਸਤੋ, ਤੁਹਾਨੂੰ ਮੈਂ ਦੱਸ ਦਵਾਂ ਕਿ ਜੋ ਪ੍ਰੀਵੀਅਸ ਈਅਰ ਦੇ ਵਿੱਚ ਐਗਜ਼ਾਮ ਹੋਇਆ ਸੀ ਉਸ ਵਿੱਚ ਮਿਨੀਮਮ ਮਾਰਕਸ ਸਨ 33% ਅਤੇ 100 ਨੰਬਰ ਦਾ ਪੇਪਰ ਸੀ, ਮੀਨ 33 ਨੰਬਰ ਲੈਣੇ ਸਨ ਉਹਨਾਂ ਨੇ। ਬਟ ਜੋ ਰੀਸੈਂਟਲੀ ਐਗਜ਼ਾਮ ਹੋਇਆ ਹੈ ਉਸ ਵਿੱਚ 40% ਨੰਬਰ ਇਹਨਾਂ ਨੇ ਕੁਆਲੀਫਾਈ ਕਰ ਲਈ ਦਿੱਤੇ ਗਏ ਸਨ, ਮੀਨ 120 ਦੇ ਵਿੱਚੋਂ 48 ਨੰਬਰ ਅਸੀਂ ਲੈਣੇ ਸਨ। ਜੋ ਇਹ 48 ਨੰਬਰ ਨਹੀਂ ਲੈ ਸਕਿਆ ਉਹ ਕੀ ਹੈ, ਪੇਪਰ ਨੂੰ ਭੁੱਲ ਜਾਵੇਗਾ। ਤਾਂ ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਬਹੁਤ ਸਾਰਿਆਂ ਦੇ ਦਿਮਾਗ ਵਿੱਚ ਇਹ ਗੱਲ ਹੈ ਕਿ ਸਾਡੇ 48 ਜਾਂ 48 ਪਲੱਸ ਨੰਬਰ ਆ ਗਏ ਹਨ ਤਾਂ ਸਾਡਾ ਨੰਬਰ ਨਹੀਂ ਆਵੇਗਾ। ਤਾਂ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਜੇਕਰ ਤੁਹਾਡੀ ਟਾਈਪਿੰਗ ਸਪੀਡ ਨਹੀਂ ਹੈ ਤਾਂ ਆਪਣੀ ਟਾਈਪਿੰਗ ਸਪੀਡ ਬਣਾ ਲਵੋ ਇੰਗਲਿਸ਼ ਐਂਡ ਪੰਜਾਬੀ ਦੋਨਾਂ ਦੇ ਵਿੱਚ। ਤਾਂ ਤੁਹਾਨੂੰ ਦੱਸ ਦਵਾਂ ਕਿ ਜੋ ਟਾਈਮਿੰਗ ਸੀ, ਕੁਐਸਚਨ ਸੀ ਤੇ ਟਾਈਮ ਸੀ। ਟਾਈਮਿੰਗ ਕੁਐਸਚਨ ਇਹਨਾਂ ਦੀ ਹੀ ਮੇਨ ਇਸ ਵਿੱਚ ਰੋਲ ਅਦਾ ਕੀਤਾ ਹੈ। ਪ੍ਰੀਵੀਅਸ ਈਅਰ ਦੇ ਵਿੱਚ ਕੀ ਸੀ ਕਿ 100 ਕੁਐਸਚਨ ਸਨ ਅਤੇ 120 ਮਿੰਟ ਮਿਲੇ ਹੋਏ ਸਨ, ਮੀਨਸ ਟਾਈਮ ਜ਼ਿਆਦਾ ਸੀ ਅਤੇ ਕੁਐਸਚਨ ਘੱਟ ਸਨ। ਤਾਂ ਇਸ ਵਾਰ ਕੀ ਹੋਇਆ ਕਿ ਜੋ ਪੇਪਰ ਹੋਇਆ ਹੈ ਇਸ ਵਿੱਚ 120 ਕੁਐਸਚਨ ਸਨ ਅਤੇ ਟਾਈਮ ਘੱਟ ਸੀ। ਤਾਂ ਦੋਸਤੋ, ਤੁਸੀਂ ਇੱਥੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਵਾਰ ਕੱਟ ਆਫ 56.75 ਤੋਂ ਵੀ ਘੱਟ ਜਾਵੇਗੀ। ਤਾਂ ਬਿਲਕੁਲ ਵੀ ਕਨਫਿਊਜ਼ ਹੋਣ ਦੀ ਲੋੜ ਨਹੀਂ ਹੈ ਇਸ ਵਿੱਚ। ਤਾਂ ਤੁਸੀਂ ਮੰਨ ਸਕਦੇ ਹੋ ਕਿ ਜੋ ਵੀ 48 ਨੰਬਰ ਲੈ ਚੁੱਕੇ ਹਨ ਉਹ ਟਾਈਪਿੰਗ ਦੇ ਲਈ ਐਲੀਜੀਬਲ ਹਨ। ਤਾਂ ਤੁਸੀਂ ਆਪਣੀ ਟਾਈਪਿੰਗ ਸਪੀਡ ਜ਼ਰੂਰ ਬਣਾ ਲਵੋ। ਜੇਕਰ ਤੁਸੀਂ ਨਹੀਂ ਬਣਾਈ ਤਾਂ ਬਹੁਤ ਵੱਡੀ ਗਲਤੀ ਕੀਤੀ ਹੈ ਕਿਉਂਕਿ ਟਾਈਪਿੰਗ ਮਹੀਨੇ ਦੇ ਵਿੱਚ ਬਣ ਸਕਦੀ ਹੈ ਲੇਕਿਨ 10 ਦਿਨਾਂ ਦੇ ਵਿੱਚ ਬਿਲਕੁਲ ਨਹੀਂ ਬਣ ਸਕਦੀ। ਤਾਂ ਦੋਸਤੋ, ਜਿਨ੍ਹਾਂ ਦੇ 48 ਨੰਬਰ ਆ ਗਏ ਹਨ ਉਹ ਆਪਣੀ ਟਾਈਪਿੰਗ ਸਪੀਡ ਬਣਾ ਲੈਣ ਅਤੇ ਜਿਨ੍ਹਾਂ ਦੀ ਪਹਿਲਾਂ ਹੀ ਬਣੀ ਹੋਈ ਹੈ ਉਹ ਓਵਰ ਕੰਫੀਡੈਂਸ ਨਾ ਹੋਣ, ਉਹ ਉਸ ਨੂੰ ਇਨਕਰੀਜ਼ ਕਰ ਲੈਣ। ਤਾਂ ਦੇਖੋ ਦੋਸਤੋ, ਜੋ ਲਾਸਟ ਐਗਜ਼ਾਮ ਹੋਇਆ ਸੀ ਉਸ ਵਿੱਚ ਟਾਈਮ ਜ਼ਿਆਦਾ ਸੀ, ਕੁਐਸਚਨ ਘੱਟ ਸਨ। ਤੇ ਇਸ ਵਾਰ ਕੀ ਹੋਇਆ ਕਿ ਕੁਐਸਚਨ ਜ਼ਿਆਦਾ ਸਨ ਅਤੇ ਟਾਈਮ ਘੱਟ ਹੈ। ਤਾਂ ਕਈਆਂ ਨੇ ਕਈ ਮੇਰੇ ਵੀਰ ਭੈਣਾਂ ਇਹੋ ਜਿਹੀਆਂ ਹੋਣਗੀਆਂ ਕਿ ਉਹਨਾਂ ਤੋਂ ਪੂਰਾ ਪੇਪਰ ਹੀ ਨਹੀਂ ਦੇਖਿਆ ਗਿਆ ਹੋਣਾ
ਅਤੇ ਉਹ 80-90 ਕੁਐਸਚਨ ਹੀ ਦੇਖ ਚੁੱਕੇ ਹੋਣਗੇ। ਬਹੁਤ ਜਣੇ ਨਾਲ ਇਸ ਤਰ੍ਹਾਂ ਹੋਇਆ ਹੈ। ਤਾਂ ਦੋਸਤੋ ਤੁਸੀਂ ਬਿਲਕੁਲ ਵੀ ਨਹੀਂ ਕਰਨਾ ਕਿ 60 ਤੋਂ 65 ਦੇ ਵਿੱਚ ਸਾਡੀ ਕੱਟ ਆਫ ਜਾਵੇਗੀ। ਜਿਨ੍ਹਾਂ ਦੇ 48 ਨੰਬਰ ਆ ਚੁੱਕੇ ਹਨ, ਪੇਪਰ ਨੂੰ ਕੁਆਲੀਫਾਈ ਕਰ ਚੁੱਕਿਆ ਹੈ, ਉਹ ਆਪਣੀ ਟਾਈਪਿੰਗ ਸਪੀਡ ਬਣਾ ਲੈਣ। ਤਾਂ ਇਸੇ ਲਈ ਹੀ ਮੈਂ ਇਹ ਵੀਡੀਓ ਤੁਹਾਡੇ ਲਈ ਬਣਾਈ ਹੈ। ਤੁਸੀਂ ਇਹ ਸੋਚ ਰਹੇ ਹੋ ਕਿ ਇਸ ਵਾਰ ਜੇਕਰ ਟਾਈਪਿੰਗ ਟੈਸਟ ਨਾ ਹੋਇਆ ਤਾਂ ਇਲੈਕਸ਼ਨ ਤੋਂ ਬਾਅਦ ਹੋਵੇਗਾ ਤਾਂ ਸਾਰਿਆਂ ਦੀ ਹੀ ਸਪੀਡ ਬਣ ਜਾਵੇਗੀ ਅਤੇ ਕੱਟ ਆਫ ਤਾਂ ਚਲੀ ਜਾਵੇਗੀ। ਤਾਂ ਦੋਸਤੋ ਤੁਹਾਨੂੰ ਮੈਂ ਦੱਸ ਦਵਾਂ ਕਿ 48 ਨੰਬਰ ਇਸ ਵਾਰ ਜੋ ਹੈ ਸਾਡੀ ਜਨਰਲ ਦੀ ਕੱਟ ਆਫ ਰਹੇਗੀ। ਜੇ ਜਨਰਲ ਦੀ ਕੱਟ ਆਫ ਰਹੇਗੀ ਤਾਂ ਸਾਰੀਆਂ ਔਰ ਕੈਟਾਗਰੀ ਦੀ ਜੋ ਹੈ ਉਹ ਵੀ ਕੱਟ ਆਫ ਇੰਨੀ ਹੀ ਰਹੇਗੀ। ਅਤੇ ਜੇਕਰ ਇਲੈਕਸ਼ਨ ਤੋਂ ਬਾਅਦ ਰਿਜ਼ਲਟ ਆਉਂਦਾ ਹੈ, ਟਾਈਪਿੰਗ ਟੈਸਟ ਹੁੰਦਾ ਹੈ, ਤਾਂ ਤੁਸੀਂ 55 ਤੱਕ ਮੰਨ ਕੇ ਚੱਲੋ। ਇਸ ਤੋਂ ਬਾਅਦ ਕੱਟ ਆਫ ਨਹੀਂ ਜਾਵੇਗੀ। ਤਾਂ ਘਬਰਾਉਣ ਦੀ ਲੋੜ ਨਹੀਂ ਹੈ। ਆਫਟਰ ਇਲੈਕਸ਼ਨ 55 ਤੱਕ ਚਲੀ ਜਾਵੇਗੀ, 48 to 55 ਨੰਬਰ ਜਾਵੇਗੀ ਅਤੇ ਤੁਸੀਂ ਕੀ ਹੈ ਆਪਦੀ ਟਾਈਪਿੰਗ ਸਪੀਡ ਨੂੰ ਇਨਕਰੀਜ਼ ਕਰ ਸਕਦੇ ਹੋ। ਤਾਂ ਦੋਸਤੋ ਤੁਹਾਨੂੰ ਮੈਂ ਇਹ ਵੀਡੀਓ ਇਸੇ ਲਈ ਹੀ ਬਣਾ ਕੇ ਦਿੱਤੀ ਹੈ ਤਾਂ ਜੋ ਮੇਰੇ ਵੀਰ ਭੈਣਾਂ ਹਨ ਟਾਈਪਿੰਗ ਨਹੀਂ ਕਰ ਰਹੇ ਹਨ, ਉਹ ਟਾਈਪਿੰਗ ਸਪੀਡ ਇਨਕਰੀਜ਼ ਕਰਨ, ਨਾ ਕਿ ਕਿਸੇ ਹੋਰ ਪੇਪਰ ਦੀ ਤਿਆਰੀ ਕਰਨ। ਹਾਂ, ਪੋਜ਼ਿਟਿਵ ਥਿੰਕਿੰਗ ਜ਼ਰੂਰੀ ਹੈ। ਜੇਕਰ ਉਹਨਾਂ ਦੀ ਤਿਆਰੀ ਪੂਰੀ ਹੈ ਤਾਂ ਉਹ ਜੋ ਰੀਸੈਂਟਲੀ ਐਗਜ਼ਾਮ ਹੋਇਆ ਹੈ ਅਤੇ ਜੋ ਹੋਰ ਪੋਸਟਾਂ ਨਿਕਲੀਆਂ ਹਨ ਉਹਨਾਂ ਦੇ ਪੇਪਰ ਦੇ ਸਕਦੇ ਹਨ, ਲੇਕਿਨ ਟਾਈਪਿੰਗ ਸਪੀਡ ਉਹਨਾਂ ਦੀ ਮਸਟ ਹੈ। ਕਿਉਂਕਿ ਜਿਸ ਤਰ੍ਹਾਂ ਪੰਜਾਬ ਪੁਲਿਸ ਦੇ ਵਿੱਚ ਟ੍ਰਾਇਲ ਹੁੰਦੇ ਹਨ, ਉਸੇ ਤਰ੍ਹਾਂ ਹੀ PTRSB ਕਲਰਕ ਦੇ ਵਿੱਚ ਵੀ ਟਾਈਪਿੰਗ ਹੈ, ਟ੍ਰਾਇਲ ਹੈ। ਜੇਕਰ ਤੁਸੀਂ ਇੱਥੇ ਐਲੀਜੀਬਲ ਹੁੰਦੇ ਹੋ ਤਾਂ ਤੁਸੀਂ ਫਿਰ ਹੀ ਜੌਬ ਨੂੰ ਪ੍ਰਾਪਤ ਕਰ ਸਕਦੇ ਹੋ। ਸੋ ਥੈਂਕਸ ਫॉर ਵਾਚਿੰਗ ਮਾਈ ਦਿਸ ਵੀਡੀਓ। ਪਲੀਜ਼ ਸਬਸਕ੍ਰਾਈਬ ਮਾਈ ਚੈਨਲ। ਥੈਂਕ ਯੂ। ਸਤਿ ਸ਼੍ਰੀ ਅਕਾਲ।